ਹੈਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਜਿਹੜੀ ਜਗ੍ਹਾ ਨੂੰ ਆਪਾਂ ਵਿਜ਼ਿਟ ਕਰਨ ਜਾ ਰਹੇ ਹਾਂ ਉਸ ਦਾ ਨਾਮ ਹੈ ਫਰੀਮੈਂਟਲ। ਫਰੀਮੈਂਟਲ ਕਾफ़ी ज़्यादा ਹਿਸਟੋਰੀਕਲ ਟਾਊਨ ਹੈ ਤੇ ਇਹ ਇੱਥੋਂ ਦੀਆਂ ਕਮਰਸ਼ੀਅਲ, ਕਲਚਰਲ ਤੇ ਹੈਰੀਟੇਜ ਸਾਈਟ ਵਜੋਂ ਕਾफ़ी ਫੇਮਸ ਹੈ, ਜਿਨ੍ਹਾਂ ਵਿੱਚ ਫਰੀਮੈਂਟਲ ਪ੍ਰਿਜ਼ਨ, ਫਰੀਮੈਂਟਲ ਪੋਰਟ, ਰਾਉਂਡ ਹਾਊਸ, ਫਰੀਮੈਂਟਲ ਮੈਰੀਟਾਈਮ ਮਿਊਜ਼ੀਅਮ ਤੇ ਹੋਰ ਵੀ ਕਾफ़ी ਇੱਥੇ ਟੂਰਿਸਟ ਅਟਰੈਕਸ਼ਨਸ ਨੇ। ਤੇ ਅੱਜ ਆਪਾਂ ਇਹਨਾਂ ਸਾਰੀਆਂ ਜਗ੍ਹਾਵਾਂ ਨੂੰ ਵਿਜ਼ਿਟ ਕਰਦੇ ਹਾਂ ਤੇ ਘੁੰਮਦੇ ਹਾਂ, ਨਾਲ ਤੁਹਾਨੂੰ ਵੀ ਘੁਮਾਉਂਦੇ ਹਾਂ ਤੇ ਆਜੋ ਦੇਖਦੇ ਹਾਂ ਕਿਵੇਂ ਦਾ ਰਹਿੰਦਾ ਅੱਜ ਫਰੀਮੈਂਟਲ ਦਾ ਐਕਸਪੀਰੀਅੰਸ। ਵੈਲਕਮ ਟੂ ਫਰੀਮੈਂਟਲ। ਟਾਊਨ ਦੇ ਵਿੱਚ ਐਂਟਰ ਹੁੰਦਿਆਂ ਹੀ ਕੁਝ ਇੱਦਾਂ ਦਾ ਬੋਰਡ ਲੱਗਾ ਹੋਇਆ ਜਿਹਦੇ ਥੱਲੇ ਮੰਜੂ ਵਜਕ ਬੂਜਾ, ਇਹ ਜਿਹੜੀ ਥੱਲੇ ਪਾਸੇ ਲੈਂਗੁਏਜ ਲਿਖੀ ਹੋਈ ਹੈ ਇਹ ਨੂੰਗਾ ਲੈਂਗੁਏਜ ਹੈ, ਜਿਹੜੀ ਕਿ ਇੱਥੋਂ ਦੇ ਓਰੀਜਨਲ ਲੋਕ ਨੇ ਉਹਨਾਂ ਦੀ ਲੈਂਗੁਏਜ ਹੈ। ਤੇ ਉਹਦੇ ਵਿੱਚ ਵੀ ਇਸ ਦਾ ਮਤਲਬ ਹੈ ਕਿ ਵੈਲਕਮ ਟੂ ਫਰੀਮੈਂਟਲ ਮੰਜੂ ਵਜਕ ਬੂਜਾ। ਤੇ ਇੱਧਰਲੇ ਪਾਸੇ ਫਰੀਮੈਂਟਲ ਇੱਕ ਪੋਰਟ ਟਾਊਨ ਹੋਣ ਕਰਕੇ ਕੰਟੇਨਰਾਂ ਦਾ ਬਣਿਆ ਹੋਇਆ ਗੇਟਵੇ, ਜੋ ਕਿ ਗੇਟਵੇ ਟੂ ਦਾ ਰੈਸਟ ਆਫ ਦਾ ਵਰਲਡ ਵਜੋਂ ਇੱਕ ਰਿਪ੍ਰੈਜ਼ੈਂਟ ਕਰਦਾ ਹੈ ਤੇ ਦੇਖਣ ਵਿੱਚ ਵੀ ਕਾफ़ੀ ਸੋਹਣਾ ਲੱਗਦਾ ਹੈ। ਇਸ ਸਮੇਂ ਮੈਂ ਫਰੀਮੈਂਟਲ ਸਟੇਸ਼ਨ 'ਤੇ ਖੜਾ ਹਾਂ। ਰੋਡ ਕਨੈਕਟੀਵਿਟੀ ਦੀ ਜਾਂ ਟਰਾਂਸਪੋਰਟੇਸ਼ਨ ਦੀ ਗੱਲ ਕਰੀਏ ਤਾਂ ਤੁਸੀਂ ਬੱਸ, ਕਾਰ ਜਾਂ ਟ੍ਰੇਨ 'ਤੇ ਕਿਸੇ ਵੀ ਮੀਡੀਅਮ ਆਫ ਟਰਾਂਸਪੋਰਟੇਸ਼ਨ ਰਾਹੀਂ ਇਹਨੂੰ ਵਿਜ਼ਿਟ ਕਰ ਸਕਦੇ ਹੋ। ਤੇ ਇੱਥੋਂ ਦੇ ਟ੍ਰੇਨ ਸਟੇਸ਼ਨ ਦੀ ਬਿਲਡਿੰਗ ਵੀ ਤੁਸੀਂ ਦੇਖ ਸਕਦੇ ਹੋ, ਕਾफ़ੀ ਯੂਨੀਕ ਆ। ਟ੍ਰੇਨ ਸਟੇਸ਼ਨ ਵਿੱਚ ਐਂਟਰ ਹੁੰਦਿਆਂ ਹੀ ਇਹ ਸੱਜੇ ਪਾਸੇ ਇਨਫੋਰਮੇਸ਼ਨ ਸੈਂਟਰ ਹੈ, ਜਿੱਥੇ ਕਿ ਬੱਸਿਸ ਅਤੇ ਟ੍ਰੇਨਸ ਦੇ ਵੀਕਐਂਡ ਅਤੇ ਵੀਕਡੇਜ਼ ਦੇ ਟਾਈਮ ਟੇਬਲ ਨੂੰ ਬੜੇ ਹੀ ਚੰਗੇ ਤਰੀਕੇ ਨਾਲ ਐਕਸਪਲੇਨ ਕੀਤਾ ਹੋਇਆ ਹੈ, ਜੋ ਕਿ ਜੇਕਰ ਤੁਸੀਂ ਪਹਿਲੀ ਵਾਰ ਫਰੀਮੈਂਟਲ ਆ ਰਹੇ ਹੋ ਤਾਂ ਕਾफ़ੀ ਹੈਲਪਫੁਲ ਹੈ। ਫਰੀਮੈਂਟਲ ਕਾफ़ੀ ਪੁਰਾਣਾ ਤੇ ਇੱਕ ਹਿਸਟੋਰੀਕਲ ਟਾਊਨ ਆ ਤੇ ਇੱਥੋਂ ਦੀਆਂ ਮੇਨ ਜਿਹੜੀਆਂ ਬਿਲਡਿੰਗਸ ਨੇ ਉਹੀ ਇੱਥੋਂ ਦੀ ਅਟਰੈਕਸ਼ਨ ਨੇ। ਇੱਥੋਂ ਦੀਆਂ ਬਿਲਡਿੰਗਸ ਕਾफ़ੀ ਐਂਟੀਕ ਤੇ ਇਹਨਾਂ ਦਾ ਆਰਕੀਟੈਕਚਰ ਕਾफ़ੀ ਜ਼ਿਆਦਾ ਓਲਡ ਆ, ਜੋ ਕਿ ਦੇਖਣ ਵਿੱਚ ਕਾफ़ੀ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਤੇ ਇੱਥੋਂ ਦੀ ਮੇਨ ਅਟਰੈਕਸ਼ਨ ਦਾ ਕਾਰਨ ਵੀ ਸ਼ਾਇਦ ਇੱਥੋਂ ਦੀਆਂ ਜਿਹੜੀਆਂ ਬਿਲਡਿੰਗਸ ਤੇ ਪੁਰਾਣੀਆਂ ਇਹ ਸਾਂਭੀਆਂ ਹੋਈਆਂ ਵਿਰਾਸਤਾਂ ਹੀ ਨੇ, ਕਿਉਂਕਿ ਫਰੀਮੈਂਟਲ ਇੱਕ ਕਾफ़ੀ ਜ਼ਿਆਦਾ ਪੁਰਾਣਾ ਅਤੇ ਹਿਸਟੋਰੀਕਲ ਟਾਊਨ ਹੋਣ ਕਰਕੇ ਇੱਥੋਂ ਦੀ ਜਿਹੜੀਆਂ ਬਿਲਡਿੰਗਸ ਕਾफ़ੀ ਪੁਰਾਣੀਆਂ ਨੇ ਤੇ ਇੱਥੋਂ ਦੀ ਜਿਹੜੀ ਵਾਈਬ ਆ ਜਿਹੜੀਆਂ ਬਿਲਡਿੰਗਸ ਉਹਨਾਂ ਦੀ ਸਿਟੀ ਦੀ ਬਿਲਡਿੰਗਸ ਨਾਲੋਂ ਬਿਲਕੁਲ ਹੀ ਇੱਕ ਵੱਖਰੀ ਵਾਈਬ ਲੱਗਦੀ ਹੈ, ਜਿਵੇਂ ਇੱਦਾਂ ਲੱਗਦਾ ਤੁਸੀਂ ਕਿਸੇ ਹੋਰ ਹੀ ਯੂਰਪ ਦੇ ਕਿਸੇ ਪੁਰਾਣੇ ਜਿਹੇ ਦੇਸ਼ ਵਿੱਚ ਆ ਗਏ ਹੋ। ਆਹ ਜਿਹੜੀ ਸਾਹਮਣੇ ਤੁਸੀਂ ਬਿਲਡਿੰਗ ਦੇਖਦੇ ਪਏ ਹੋ ਇਹ ਪੂਰੀ ਬਿਲਡਿੰਗ ਨਹੀਂ ਆ, ਬਟ ਇਹਦੇ ਫਰੰਟ ਨੂੰ ਇਹਨਾਂ ਨੇ ਇੱਦਾਂ ਦਾ ਕੁਝ ਸੋਹਣੀਆਂ ਜਿਹੀਆਂ ਆਰਟਸ ਬਣਾ ਕੇ ਤੇ ਇੱਕ ਐਂਟੀਕ ਲੁੱਕ ਦਿੱਤੀ ਹੋਈ ਆ, ਜਿਹਦੇ ਕਰਕੇ ਇਹ ਫਰੀਮੈਂਟਲ ਜਿਹੜੀ ਸਿਟੀ ਆ ਸਾਰੀ ਇੱਦਾਂ ਦੀ ਇੱਕ ਪੁਰਾਣੀ ਤੇ ਐਂਟੀਕ ਜਿਹੀ ਸਿਟੀ ਲੱਗੇ। ਤੇ ਇੱਧਰ ਸਾਹਮਣੇ ਵਿਕਟੋਰੀਆ ਕੇ ਆ, ਵਿਕਟੋਰੀਆ ਕੇ ਫਰੀਮੈਂਟਲ ਇਹ ਵੀ ਇੱਥੋਂ ਦੀ ਇੱਕ ਮੇਨ ਟੂਰਿਸਟ ਅਟਰੈਕਸ਼ਨ ਹੈ, ਜਿੱਥੇ ਕਿ ਫੈਰੀ ਟਰਮੀਨਲ, ਈਸ਼ਡ ਮਾਰਕੀਟ, ਡਬਲਿਊ ਮੈਰੀਟਾਈਮ ਮਿਊਜ਼ੀਅਮ ਅਤੇ ਫਰੀਮੈਂਟਲ ਪੈਸੇਂਜਰ ਟਰਮੀਨਲ ਤੇ ਗੇਜ ਰੋਡਸ ਬਰੀਵਰੀ। ਆ ਜਾਓ ਇਹ ਸਾਰੀਆਂ ਜਗ੍ਹਾਵਾਂ ਨੂੰ ਆਪਾਂ ਅੱਗੇ ਦੇਖਦੇ ਹਾਂ। ਰੋਟਨੈਸ ਆਈਲੈਂਡ 'ਤੇ ਜਾਣ ਦੇ ਲਈ ਫੈਰੀਜ਼ ਵੀ ਇੱਥੋਂ ਹੀ ਮਿਲਦੀਆਂ ਨੇ। ਇਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਫੈਰੀ ਟਰਮੀਨਲ ਆ ਤੇ ਇੱਥੋਂ ਸ਼ਾਇਦ ਦਿਨ ਵਿੱਚ 3 ਜਾਂ ਪਤਾ ਨਹੀਂ 2 ਵਾਰ ਸ਼ਾਇਦ ਜਾਂਦੀਆਂ ਨੇ ਇੱਥੋਂ ਫੈਰਿਸ ਰੋਟਨੈਸ ਆਈਲੈਂਡ ਨੂੰ। ਤਾਂ ਫੈਰੀ ਸਟੇਸ਼ਨ ਤੋਂ ਇੱਧਰਲੇ ਵਾਲੇ ਪਾਸੇ ਨੂੰ ਇਹ ਮਾਰਕੀਟ ਹੈ, ਗੇਜ ਰੋਡ ਬਰੀਵਰੀਜ਼। ਇਹ ਵੀ ਇੱਕ ਕਾफ़ੀ ਫੇਮਸ ਟੂਰਿਸਟ ਅਟਰੈਕਸ਼ਨ ਹੈ ਇੱਥੇ ਡਰਿੰਕਸ ਵਗੈਰਾ ਕਰਨ ਲਈ, ਜਾਂ ਇੱਥੇ ਜਿਹੜੀ ਬਰੀਵਰੀ ਹੈ ਇੱਥੇ ਬੀਅਰ ਵਗੈਰਾ ਬਣਦੀ ਹੈ। ਤੇ ਉਹ ਸਾਹਮਣੇ ਜਿਹੜਾ ਬੋਰਡ ਲੱਗਾ ਹੋਇਆ ਰੋਟੋ, ਰੋਟੋ ਮੀਨਸ ਰੋਟਨੈਸ ਆਈਲੈਂਡ, ਇੱਥੋਂ 18 ਕਿਲੋਮੀਟਰ ਦੂਰ ਹੈ ਤੇ ਇੱਥੋਂ ਹੀ ਆਪਾਂ ਫੈਰੀ ਕੈਚ ਕਰਕੇ ਤੇ 18 ਕਿਲੋਮੀਟਰ ਦੂਰ ਸਮੁੰਦਰ ਦੇ ਰਾਹ ਰਾਹੀਂ ਰੋਟਨੈਸ ਆਈਲੈਂਡ ਜਾ ਸਕਦੇ ਹਾਂ। ਫਰੀਮੈਂਟਲ ਜਿਹੜਾ ਸੀ ਇੱਕ ਗੇਟਵੇ ਟੂ ਆਸਟ੍ਰੇਲੀਆ ਸੀ ਰੈਸਟ ਆਫ ਦਾ ਵਰਲਡ ਦੇ ਲਈ ਸਟਾਰਟਿੰਗ ਦੇ ਵਿੱਚ, ਅਤੇ ਤਾਂ ਹੀ ਇੱਥੇ ਕਰਕੇ ਜਿਹੜਾ ਫਰੀਮੈਂਟਲ ਵਿੱਚ ਹੀ ਇੱਥੇ ਪੋਰਟ ਹੋਣ ਕਰਕੇ ਜ਼ਿਆਦਾਤਰ ਲੋਕ ਇੱਥੇ ਵਪਾਰ ਦੇ ਲਈ ਆਏ। ਅਤੇ ਮੇਨਲੀ ਲੋਕਾਂ ਦੇ ਵਸਣ ਦਾ ਕਾਰਨ ਵੀ ਇੱਥੇ ਇਹੀ ਸੀ ਕਿ ਪੋਰਟ ਦੇ ਨਾਲ ਨਾਲ ਵਪਾਰ ਕਰਨਾ ਵੀ ਇੱਥੇ ਸੌਖਾ ਸੀ ਅਤੇ ਹੋਰਨਾਂ ਦੇਸ਼ਾਂ ਤੋਂ ਇੰਪੋਰਟ ਐਕਸਪੋਰਟ ਅਤੇ ਹੋਰ ਵੀ ਜਿਸ ਤਰ੍ਹਾਂ ਦੀਆਂ ਚੀਜ਼ਾਂ ਦਾ ਵਪਾਰ ਹੁੰਦਾ ਸੀ ਸਾਰੀਆਂ ਇੱਥੇ ਹੀ ਆਉਂਦੀਆਂ ਸੀ। ਅਤੇ ਅੱਜ ਦੇ ਸਮੇਂ ਵਿੱਚ ਵੀ ਕਰੰਟਲੀ ਵਨ ਆਫ ਦਾ ਬਿਗੈਸਟ ਪੋਰਟ ਆ ਇੰਪੋਰਟ ਐਕਸਪੋਰਟ ਦੇ ਲਈ। ਆ ਜਾਓ ਇਸ ਪੋਰਟ ਦੇ ਨਾਲ ਨਾਲ ਥੋੜ੍ਹਾ ਜਿਹਾ ਤੁਰ ਕੇ ਅਤੇ
ਤੁਹਾਨੂੰ ਉੱਥੇ ਦਾ ਥੋੜਾ ਵਿਊ ਦਿਖਾਉਂਦੇ ਆ। ਤੇ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਸ਼ਿਪਸ ਤੇ ਹਨਾ ਮਾਲ ਨੂੰ ਲੋਡ ਕੀਤਾ ਜਾਂਦਾ ਹੈ ਉਹਨਾਂ ਕੰਟੇਨਰਸ ਵਿੱਚ ਭਰ ਕੇ, ਤੇ ਫਿਰ ਇੱਥੋਂ ਹੀ ਬਾਹਰਲੇ ਦੇਸ਼ਾਂ ਵਿੱਚ ਭੇਜਿਆ ਜਾਂਦਾ ਹੈ ਸਮਾਨ, ਤੇ ਹੋਰਨਾਂ ਮੁਲਕਾਂ ਤੋਂ ਵੀ ਇੱਥੇ ਸਮਾਨ ਆਉਂਦਾ ਹੈ ਤੇ ਇੱਥੇ ਕਲੈਕਟ ਕੀਤਾ ਜਾਂਦਾ ਹੈ। ਤੇ ਇਹ ਜਿਹੜੀ ਸਾਹਮਣੇ ਬੋਰਡ ਲੱਗੀ ਹੋਈ ਹੈ ਨਾ, ਇਹ ਪਾਇਲਟ ਸਿਕਿਉਰਿਟੀ ਦੀ ਆ। ਪਾਇਲਟ ਸਿਕਿਉਰਿਟੀ ਵੀ ਘੁੰਮਦੀ ਰਹਿੰਦੀ ਹੈ ਪੋਰਟ ਦੇ ਉੱਪਰ, ਤੁਸੀਂ ਦੇਖ ਸਕਦੇ ਇੱਦਾਂ ਦੀਆਂ ਬੋਰਡਸ ਨੇ ਇਹਨਾਂ ਦੀਆਂ। ਉਹ ਜਿਹੜੇ ਬਾਈ ਉਧਰ ਫਿਸ਼ਿੰਗ ਕਰਦੇ ਪਏ ਸੀ ਨਾ, ਤੇ ਪਾਇਲਟ ਸਿਕਿਉਰਿਟੀ ਵਾਲਿਆਂ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ, ਤੇ ਉਹਨਾਂ ਨੇ ਸਪੀਕਰ ਵਿੱਚ ਬੋਲਿਆ ਵੀ $16,500 ਇਜ਼ ਨਾਟ ਵਰਥ ਟੂ ਕੈਚਿੰਗ ਜਸਟ ਅ ਫਿਸ਼। ਮਤਲਬ ਇੱਕ ਫਿਸ਼ ਨੂੰ ਤੁਸੀਂ ਫੜਨ ਦੇ ਲਈ ਤੁਹਾਨੂੰ 16,000 ਤੋਂ ਵੀ ਵੱਧ ਜੁਰਮਾਨਾ ਹੋ ਸਕਦਾ ਹੈ ਜੇਕਰ ਤੁਸੀਂ ਜਿਹੜਾ ਐਮਰਜੈਂਸੀ ਐਕਸੈਸ ਜਾਂ ਰਿਸਟ੍ਰਿਕਟਡ ਏਰੀਆ ਹੈ ਉੱਥੇ ਜਾ ਕੇ ਤੁਸੀਂ ਥੱਲੇ ਜਾ ਕੇ ਫਿਸ਼ਿੰਗ ਕਰਦੇ ਹੋ। ਤੇ ਇੱਧਰ ਇੱਕ ਹੋਰ ਸ਼ਿਪ ਲੱਗੀ ਹੋਈ ਹੈ, ਇੱਧਰਲੇ ਪਾਸੇ ਐਕਸੈਸ ਨਹੀਂ ਹੈ ਬਟ ਦੇਖਣ ਵਿੱਚ ਕਾਫੀ ਯੂਨੀਕ ਲੱਗਦੀ ਪਈ ਹੈ। ਇੱਥੇ ਇੱਕ ਬਹੁਤ ਹੀ ਜ਼ਿਆਦਾ ਫੇਮਸ WA ਮੈਰੀਟਾਈਮ ਮਿਊਜ਼ੀਅਮ ਆ, ਤੇ ਆ ਜਾਓ ਹੁਣ ਆਪਾਂ ਉਸ ਮਿਊਜ਼ੀਅਮ ਨੂੰ ਵਿਜ਼ਿਟ ਕਰਨ ਚੱਲਦੇ ਹਾਂ। ਤੇ ਜੇਕਰ ਮਿਊਜ਼ੀਅਮ ਦੇ ਅੰਦਰ ਵੀਡੀਓ ਬਣਾਉਣਾ ਅਲਾਉਡ ਹੋਇਆ ਤਾਂ ਫਿਰ ਤੁਹਾਨੂੰ ਵੀ ਅੰਦਰ ਦੀ ਸੈਰ ਕਰਾਉਂਦੇ ਆ। ਲਓ ਜੀ, ਮਿਊਜ਼ੀਅਮ 'ਚ ਕਰਦੇ ਐਂਟਰ, ਤੇ ਇੱਧਰਲੇ ਪਾਸੇ ਸਾਹਮਣੇ ਟਿਕਟ ਕਾਊਂਟਰ ਹੈ, ਤੇ ਟਿਕਟ ਦੀ ਫੀਸ ਹੈਗੀ ਹੈ $15, ਤੇ ਇਹ ਸੈਲਫ ਟੂਰ ਆ, ਤੁਸੀਂ ਆਪਣੇ ਆਪ ਹੀ ਅੰਦਰ ਜਾ ਕੇ ਇਹਨੂੰ ਐਕਸਪਲੋਰ ਕਰ ਸਕਦੇ ਹੋ। ਤੇ ਆ ਜਾਓ ਦੇਖਦੇ ਹਾਂ। ਸਟਾਰਟਿੰਗ ਇੱਥੋਂ ਐਗਜ਼ੀਬਿਸ਼ਨ ਗੈਲਰੀ ਤੋਂ ਕਰਦੇ ਹਾਂ। ਗੈਲਰੀ ਦੇ ਵਿੱਚ ਹੀ ਐਂਟਰ ਹੁੰਦੇ ਆ ਬਰੇਵ ਜਰਨੀ ਆਫ ਇਟਾਲੀਅਨ ਵੂਮਨਸ ਦੀ ਇੱਦਾਂ ਦਾ ਕੁਝ ਪਿਕਚਰ ਲੱਗੀ ਹੋਈ ਆ। ਮਿਊਜ਼ੀਅਮ ਦੇ ਅੰਦਰ ਹੀ ਜਿਹੜੇ ਸਭ ਤੋਂ ਪਹਿਲਾਂ ਲੋਕ ਇੱਥੇ ਵੈਸਟਰਨ ਆਸਟ੍ਰੇਲੀਆ ਵਿੱਚ ਪਹੁੰਚੇ ਸੀ ਸ਼ਿਪਾਂ ਰਾਹੀਂ, ਉਹਨਾਂ ਦੀਆਂ ਕੁਝ ਇਹ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ। ਮਿਊਜ਼ੀਅਮ ਵਿੱਚ ਕੁਝ ਇੱਦਾਂ ਦੇ ਸਪੀਕਰ ਲੱਗੇ ਹੋਏ ਨੇ ਜਿਨ੍ਹਾਂ ਨੂੰ ਤੁਸੀਂ ਆਪਣੇ ਕੰਨ ਨਾਲ ਲਾ ਕੇ, ਤੇ ਜਿਹੜੇ ਲੋਕ ਪਹਿਲਾਂ ਸਭ ਤੋਂ ਪਹਿਲਾਂ ਵੈਸਟਰਨ ਆਸਟ੍ਰੇਲੀਆ ਵਿੱਚ ਆਏ ਸੀ ਤਾਂ ਉਹ ਇੱਥੇ ਕਿਵੇਂ ਪਹੁੰਚੇ, ਕਿਹੜੀਆਂ ਹਾਰਡਸ਼ਿਪਸ ਉਹਨਾਂ ਨੂੰ ਦੇਖਣੀਆਂ ਪਈਆਂ, ਤਾਂ ਸਾਰੀਆਂ ਐਕਸਪਲੇਨ ਕੀਤੀਆਂ। ਜਿਵੇਂ ਇੱਥੇ ਲਿਖਿਆ ਹੋਇਆ ਹੈ ਕਿ ਵਿਕਟੋਰੀਆ ਨਾਂ ਦੀ ਇੱਕ ਔਰਤ ਨੇ ਜਿਹੜੀ ਆਪਣੀ ਸਟੋਰੀ ਸ਼ੇਅਰ ਕੀਤੀ, ਤੇ ਇਹ ਸਟੋਰੀ 2.202 2 ਮਿੰਟ ਦੀ ਸਟੋਰੀ ਆ। ਤੇ ਇਹਨੂੰ ਆਪਾਂ ਇੱਦਾਂ ਇੱਥੋਂ ਚੱਕ ਕੇ ਇਹ ਜਿਹੜੀ ਹੁਣੇ ਮੈਂ ਸਟੋਰੀ ਸੁਣੀ, ਕਾਫੀ ਚੈਲੰਜਸ ਤੇ ਮਤਲਬ ਹਾਰਡਸ਼ਿਪਸ ਨਾਲ ਭਰੀ ਹੋਈ ਸਟੋਰੀ। ਕਿਵੇਂ ਦੱਸਦੇ ਕਿ ਜਦੋਂ ਸਭ ਤੋਂ ਪਹਿਲਾਂ ਰੋਟਨੈਸ ਆਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਜਿਹੜਾ ਰੋਟਨੈਸ ਆਈਲੈਂਡ ਇਹੀ ਪਰਥ ਆ, ਤੇ ਫਿਰ ਉਸ ਤੋਂ ਬਾਅਦ ਫਿਰ ਹੋਰ ਅੱਗੇ ਉਹਨਾਂ ਨੂੰ ਪਤਾ ਲੱਗਿਆ ਕਿ ਪਰਥ ਨਹੀਂ, ਇਹ ਤਾਂ ਇੱਕ ਛੋਟਾ ਜਿਹਾ ਆਈਲੈਂਡ ਹੈ, ਜਾਂ ਮਤਲਬ ਆਸਟ੍ਰੇਲੀਆ ਤੱਕ ਅੱਗੇ ਇੱਦਾਂ ਕਰਕੇ ਕਾਫੀ ਕੁਝ ਉਹਨਾਂ ਨੇ ਦੱਸਿਆ ਵੀ ਮਤਲਬ ਆਸਟ੍ਰੇਲੀਆ ਵਿੱਚ ਮਾਈਗਰੇਟ ਕਰਨਾ ਉਸ ਸਮੇਂ ਜਾਂ ਸ਼ਿਪਾਂ ਦੇ ਰਾਹੀਂ ਆਉਣਾ ਕਾਫੀ ਜ਼ਿਆਦਾ ਔਖਾ ਸੀ। ਇੱਧਰਲੇ ਪਾਸੇ ਫਰੋਮ ਰੋਮ ਟੂ ਪਰਥ, ਇੱਦਾਂ ਹਰੇਕ ਦੇਸ਼ ਦੀ ਆਪੋ ਆਪਣੀ ਸਟੋਰੀ ਹੈ, ਕਿਸ ਤਰ੍ਹਾਂ ਲੋਕ ਇਟਲੀ, ਰੋਮ ਜਾਂ ਹੋਰ ਵੀ ਦੇਸ਼ਾਂ ਤੋਂ ਇੱਥੇ ਪਹੁੰਚੇ, ਤਾਂ ਉਹਨਾਂ ਨੇ ਆਪੋ ਆਪਣੀਆਂ ਇੱਥੇ ਜਿਹੜੀਆਂ ਸਟੋਰੀਜ਼ ਸ਼ੇਅਰ ਕੀਤੀਆਂ ਹੋਈਆਂ ਨੇ। ਵੱਖ-ਵੱਖ ਤਰ੍ਹਾਂ ਦੇ ਕਲਚਰਲ ਇੱਦਾਂ ਡਰੈਸਿਸ ਜਾਂ ਹੋਰ ਵੀ ਜੋ ਵੀ ਇੱਥੋਂ ਦੇ ਰੀਤੀ ਰਿਵਾਜ ਸੀ ਉਹਨਾਂ ਦੇ, ਤਾਂ ਉਹਨਾਂ ਨੂੰ ਬੜੇ ਚੰਗੇ ਤਰੀਕੇ ਨਾਲ ਇੱਥੇ ਸਾਂਭ ਕੇ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ ਹੈ। ਤੇ ਇਹ ਆ ਜੀ ਸਬਮਰੀਨ ਹੈ। ਇਹ ਜਿਹੜੀ ਸਾਹਮਣੇ ਸਬਮਰੀਨ ਤੁਸੀਂ ਦੇਖਦੇ ਪਏ ਹੋ, ਇਹ ਦਸੰਬਰ 1998 ਵਿੱਚ ਵੈਸਟਰਨ ਆਸਟ੍ਰੇਲੀਆ ਮਿਊਜ਼ੀਅਮ ਨੂੰ ਗਿਫਟ ਕੀਤੀ ਗਈ ਸੀ, ਤੇ ਪਹਿਲੀ ਵਾਰ ਇੰਨੀ ਨੇੜੇ ਤੋਂ ਮੈਂ ਵੀ ਸਬਮਰੀਨ ਦੇਖਦਾ ਪਿਆ ਹੈ। ਸਾਹਮਣੇ ਕੁਝ ਇੱਦਾਂ ਦੀ ਸਕਰੀਨ ਲੱਗੀ ਹੋਈ ਹੈ, ਤੇ ਇੱਥੇ ਆਪਾਂ ਦੇਖ ਸਕਦੇ ਹਾਂ ਇਹਦੇ ਇੰਟੀਰੀਅਰ ਵਿੱਚ ਕੀ ਕੀ ਲੱਗਾ ਹੋਇਆ ਹੈ, ਅੰਦਰੋਂ ਕਿਵੇਂ ਦੀ ਦਿਸਦੀ ਹੈ। So where the torpedoes are kept on these racks, so it could keep 16 on the racks. ਤੇ ਇਹ ਸਾਹਮਣੇ ਗਾਈਡ ਤੋਂ ਸਮਝਣ ਤੇ ਪਤਾ ਲੱਗਿਆ ਕਿ ਜਿਹੜੇ ਟੋਰਪੀਡੋਸ ਨੇ, 2 torpedoes there and 2 below it. They're the racks. They're the racks that the torpedoes are on, and by block and tackle
ਤੇ ਇਹ ਜਿਹੜੀ ਸਬਮਰੀਨਸ ਆਪਾਂ ਦੇਖਦੇ ਪਏ ਸੀ ਤੇ ਗਾਈਡ ਤੋਂ ਪੁੱਛਣ ਤੇ ਪਤਾ ਚੱਲਿਆ ਕਿ ਇਹ ਜਿਹੜੀ 1969 ਦੇ ਵਿੱਚ ਬਣਾਈ ਗਈ ਸੀ ਤੇ ਉਸ ਸਮੇਂ ਦੀ ਟੈਕਨੋਲੋਜੀ ਇਹਦੇ ਵਿੱਚ ਯੂਜ਼ ਕੀਤੀ ਗਈ ਸੀ ਤੇ ਫਿਰ ਵੀ ਕਾਫੀ ਹਾਈ ਟੈਕ ਟੈਕਨੋਲੋਜੀ ਆ। ਇਹਦੇ ਇੰਟੀਰੀਅਰ ਵਿੱਚ ਤੋਂ ਪਤਾ ਚੱਲਦਾ ਕਿ ਕਿਸ ਤਰ੍ਹਾਂ ਇੱਧਰ ਟੋਰਪੀਡੋਸ ਵਗੈਰਾ 1 2 ਤੇ ਇਧਰਲੇ ਪਾਸੇ 1 3 ਟੋਰਪੀਡੋਸ ਵਗੈਰਾ ਰੱਖੇ ਜਾਂਦੇ ਨੇ। ਇਹ ਸਾਹਮਣੇ ਫੇਮਸ ਆਸਟ੍ਰੇਲੀਅਨ ਸਬਮਰੀਨ ਇਹ E2 ਦੀ ਰੈਪਲੀਕਾ ਹੈ ਜਿਹੜੀ ਕਿ ਵਰਲਡ ਵਾਰ 1 ਦੇ ਵਿੱਚ ਸਮੁੰਦਰ ਦੇ ਵਿੱਚ ਡੁੱਬ ਚੁੱਕੀ ਸੀ ਤੇ ਉਹਨੂੰ ਦੁਬਾਰਾ ਇਹਨਾਂ ਨੇ ਕੱਢ ਕੇ ਇੱਥੇ ਰੱਖਿਆ ਹੈ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਸਮੁੰਦਰੀ ਜਾਨਵਰ ਵਗੈਰਾ ਇਹਨੂੰ ਅਜੇ ਵੀ ਉਸੇ ਤਰ੍ਹਾਂ ਹੀ ਚਮੜੇ ਹੋਏ ਆ ਤੇ ਇਦਾਂ ਦੀ ਦੇਖਣ ਵਿੱਚ ਲੱਗਦੀ ਸੀ ਇਹ ਪਹਿਲਾਂ, ਜੋ ਕਿ ਬਾਅਦ ਵਿੱਚ ਡੁੱਬਣ ਤੋਂ ਬਾਅਦ ਇਦਾਂ ਦੀ ਹੋ ਗਈ। ਇਹ ਸਾਰੀਆਂ ਚੀਜ਼ਾਂ ਇਹਦੇ ਉੱਤੇ ਚੰਬੜੀਆਂ ਹੋਈਆਂ ਨੇ। ਸਾਇਲੈਂਟ ਬਟ ਵੈਰੀ ਡੈਡਲੀ। ਤੇ ਇਹ WA ਮੈਰੀਟਾਈਮ ਮਿਊਜ਼ੀਅਮ ਦਾ ਅੰਡਰ ਦੀ ਡੋਮ ਸਿਨੇਮਾ ਐਕਸਪੀਰੀਅੰਸ ਹੈ ਤੇ ਇਹਦਾ ਸੈਸ਼ਨ ਇਨ ਪ੍ਰੋਗਰੈਸ ਹੈ ਤੇ ਜਿਹੜੀ ਲਿਮਿਟਡ ਕੈਪੈਸਿਟੀ ਹੈ 22 ਸੀਟਸ ਅਵੇਲੇਬਲ ਪਰ ਸੈਸ਼ਨ ਸੌਰੀ। ਤਾਂ ਇੱਕ ਸੈਸ਼ਨ ਦੇ ਵਿੱਚ 22 ਲੋਕ ਹੀ ਇੱਥੇ ਐਂਟਰ ਕਰ ਸਕਦੇ ਨੇ ਤੇ ਇਹ ਸਾਹਮਣੇ ਜਿਹੜੀਆਂ ਸ਼ਿਪ ਦੀਆਂ ਲਾਈਟਸ ਵਗੈਰਾ ਤੇ ਉਹਦੇ ਵਾਰਨਿੰਗ ਸਾਈਨਸ ਵਗੈਰਾ ਨੂੰ ਦਿਖਾਇਆ ਗਿਆ ਹੈ ਤੇ ਇਹਦੇ ਥੱਲੇ ਇਹ ਸਵਿਚ ਵਗੈਰਾ ਲੱਗੇ ਹੋਏ ਨੇ ਤੇ ਇਹਨਾਂ ਨੂੰ ਦੱਬਣ ਤੇ ਜਿਹੜਾ ਵੀ ਸਵਿਚ ਪ੍ਰੈਸ ਕਰਾਂਗੇ ਆਪਾਂ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਪੋਰਟ ਲਾਈਟ, ਜੇਕਰ ਇਹਨੂੰ ਪ੍ਰੈਸ ਕਰਾਂਗੇ ਤਾਂ ਉੱਪਰ ਪੋਰਟ ਲਾਈਟ ਔਨ ਹੋ ਜਾਏਗੀ ਤੇ ਜੇਕਰ ਸਟਾਰਬੋਰਡ ਲਾਈਟ ਜਿਵੇਂ ਸਟਾਰਬੋਰਡ ਲਾਈਟ ਨੂੰ ਮੈਂ ਪ੍ਰੈਸ ਕੀਤਾ ਤੇ ਉੱਪਰ ਤੁਸੀਂ ਦੇਖ ਸਕਦੇ ਹੋ ਇਹ ਹਰੇ ਰੰਗ ਦੀ ਜਿਹੜੀ ਲਾਈਟ ਜਗ ਗਈ ਹੈ। ਇਹਦਾ ਜਿਹੜੇ ਵੀ ਸਵਿਚ ਨੂੰ ਆਪਾਂ ਔਨ ਕਰਾਂਗੇ ਤਾਂ ਉਹੀ ਲਾਈਟ ਜਗ ਜਾਏਗੀ। ਮਿਊਜ਼ੀਅਮ ਨੂੰ ਵਿਜ਼ਿਟ ਕਰਨ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਆਪਣੀ ਨੈਕਸਟ ਡੈਸਟੀਨੇਸ਼ਨ ਵੱਲੋਂ ਤੇ ਮਿਲਦੇ ਹਾਂ ਫਿਰ ਨੈਕਸਟ ਡੈਸਟੀਨੇਸ਼ਨ ਤੇ। ਵੈਲਕਮ ਟੂ ਫਰੀਮੈਂਟਲ ਪ੍ਰਿਜ਼ਨ। ਹਾਂਜੀ, ਫਰੀਮੈਂਟਲ ਮਿਊਜ਼ੀਅਮ ਨੂੰ ਵਿਜ਼ਿਟ ਕਰਨ ਤੋਂ ਬਾਅਦ ਹੁਣ ਮੈਂ ਆਪਣੀ ਨੈਕਸਟ ਡੈਸਟੀਨੇਸ਼ਨ ਫਰੀਮੈਂਟਲ ਪ੍ਰਿਜ਼ਨ ਤੇ ਪਹੁੰਚ ਚੁੱਕਾ ਹਾਂ। ਫਰੀਮੈਂਟਲ ਪ੍ਰਿਜ਼ਨ ਹੈ ਜਿਹੜੀ ਇੱਕ ਬਹੁਤ ਹੀ ਜ਼ਿਆਦਾ ਪੁਰਾਣੀ ਤੇ ਇੱਕ ਬਹੁਤ ਹੀ ਫੇਮਸ ਟੂਰਿਸਟ ਅਟਰੈਕਸ਼ਨ ਆ ਫਰੀਮੈਂਟਲ ਦੇ ਵਿੱਚ। ਪ੍ਰਿਜ਼ਨ ਦੀ ਜਿਹੜੀ ਸਥਾਪਨਾ ਵਾ ਉਹ 1851 ਦੇ ਵਿੱਚ ਸਟਾਰਟ ਹੋਈ ਸੀ ਤੇ ਲਗਭਗ ਤਕਰੀਬਨ 7-8 ਸਾਲ ਲੱਗੇ ਸੀ ਇਹਨੂੰ ਬਣਨ ਵਿੱਚ ਤੇ 1859 1859 ਦੇ ਵਿੱਚ ਇਹ ਬਣ ਕੇ ਤਿਆਰ ਹੋਈ ਸੀ। ਤੇ ਇਹ ਸਾਰੀ ਜਿਹੜੀ ਜੇਲ੍ਹ ਵਾ ਕੈਦੀਆਂ ਦੁਆਰਾ ਬਣਾਈ ਗਈ ਸੀ, ਇਸੇ ਕਰਕੇ ਹੀ ਇਹਨੂੰ ਕੈਦੀਆਂ ਦੁਆਰਾ ਬਣਾਈ ਗਈ ਅਤੇ ਸਭ ਤੋਂ ਜ਼ਿਆਦਾ ਅੱਜ ਦੇ ਸਮੇਂ ਵਿੱਚ ਸੰਭਾਲੀ ਹੋਈ ਜੇਲ੍ਹ ਦੇ ਵਜੋਂ ਇਹਨੂੰ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਵਿੱਚ ਵੀ ਸ਼ਾਮਲ ਕੀਤਾ ਗਿਆ ਸੀ। ਤੇ ਇੱਥੇ ਗਾਈਡਡ ਟੂਰ ਅਤੇ ਹੋਰ ਐਜੂਕੇਸ਼ਨਲ ਟੂਰ ਵਗੈਰਾ ਵੀ ਪ੍ਰੋਵਾਈਡ ਕੀਤੇ ਜਾਂਦੇ ਨੇ। ਉਹਨਾਂ ਦੇ ਬਾਰੇ ਆਪਾਂ ਅੰਦਰ ਜਾ ਕੇ ਜਾਣਦੇ ਹਾਂ ਕਿਵੇਂ ਟਾਈਮਿੰਗ ਅਤੇ ਕੀ ਉਹਨਾਂ ਦਾ ਪ੍ਰੋਗਰਾਮ ਹੈ। ਪ੍ਰਿਜ਼ਨ ਦੇ ਵਿੱਚ ਐਂਟਰ ਹੁੰਦਿਆਂ ਹੀ ਇੱਧਰਲੇ ਪਾਸੇ ਟਿਕਟ ਕਾਊਂਟਰ ਹੈ ਤੇ ਟਿਕਟ ਦੇ ਪ੍ਰਾਈਸ ਕੁਝ ਇਸ ਤਰ੍ਹਾਂ ਲਿਖੇ ਹੋਏ ਨੇ। ਇਹ ਸਾਰੇ ਜਿੰਨੇ ਵੀ ਟੂਰਸ ਵਗੈਰਾ ਇੱਥੇ ਹੁੰਦੇ ਨੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਜਿਹੜੇ ਟੂਰਸ ਆ ਉਹਨਾਂ ਦੀ ਟਾਈਮਿੰਗ ਅਲੱਗ-ਅਲੱਗ ਆ ਤੇ ਉਹ ਤੁਸੀਂ ਫਰੀਮੈਂਟਲ ਪ੍ਰਿਜ਼ਨ ਦੀ ਜਿਹੜੀ ਵੈਬਸਾਈਟ ਆ ਉਸ 'ਤੇ ਜਾ ਕੇ ਚੈੱਕ ਕਰ ਸਕਦੇ ਹੋ ਤੇ ਜਿਹੜਾ ਵੀ ਤੁਹਾਨੂੰ ਸਮਾਂ ਤੁਹਾਡੇ ਅਕੋਰਡਿੰਗਲੀ ਸੂਟੇਬਲ ਲੱਗੇ ਤੇ ਉਹਦੇ ਅਕੋਰਡਿੰਗ ਬੁੱਕ ਕਰ ਸਕਦੇ ਹੋ। ਤੁਸੀਂ ਇੱਥੇ ਆ ਕੇ ਵੀ ਇਹ ਔਨ ਕਾਊਂਟਰ ਵੀ ਤੁਸੀਂ ਇਹ ਜਿਹੜੀ ਟਿਕਟ ਬੁੱਕ ਕਰ ਸਕਦੇ ਹੋ। ਤੇ ਮੈਂ ਆਪਣੇ ਲਈ ਬਿਹਾਈਂਡ ਬਾਰਸ ਟੂਰ ਬੁੱਕ ਕੀਤਾ ਹੋਇਆ ਹੈ ਜਿਹੜਾ ਕਿ ਛੇਤੀ ਸਟਾਰਟ ਹੋਣ ਜਾ ਰਿਹਾ ਹੈ। ਟਾਈਮ ਬਹੁਤ ਜ਼ਿਆਦਾ ਹੋ ਗਿਆ, ਛੇਤੀ ਭੱਜਦੇ ਹਾਂ, ਮੈਨੂੰ ਲੱਗਦਾ ਬੰਦ ਕਰ ਦੇਣਾ ਹੈ। ਇੱਧਰਲੇ ਪਾਸੇ ਸਟਾਰਟ ਹੋਣ ਜਾ ਰਿਹਾ ਹੈ ਤੇ
Behind bars? Yes, please. Yes, how many of are there? Just one. Just you? Thank you. No worries. ਜਿਹੜੇ ਪ੍ਰਿਜ਼ਨਰਸ ਦੇ ਕੱਪੜੇ ਸੀ ਵੈਸਟਰਨ ਆਸਟ੍ਰੇਲੀਆ ਵਿੱਚ ਇਹੋ ਜਿਹੀ ਡਰੈਸ ਉਹਨਾਂ ਨੂੰ ਪਵਾਈ ਜਾਂਦੀ ਸੀ ਤੇ ਜੇਲ੍ਹ ਦੇ ਅੰਦਰ ਜਾਣ ਤੋਂ ਪਹਿਲਾਂ ਉਹਨਾਂ ਦੇ ਸਾਰੇ ਇਸ ਤਰ੍ਹਾਂ ਬੂਟ ਵਗੈਰਾ ਆ ਦਿੱਤੇ ਜਾਂਦੇ ਸੀ ਉਹਨਾਂ ਨੂੰ ਐਮਰਜੈਂਸੀ ਪੈਕੇਜ ਵਗੈਰਾ ਇੱਦਾਂ ਦਾ ਦਿੱਤਾ ਜਾਂਦਾ ਸੀ ਤੇ ਇੱਥੋਂ ਸ਼ਾਵਰ ਲੈ ਕੇ ਤੇ ਫਿਰ ਉਹਨਾਂ ਨੂੰ ਜੇਲ੍ਹ ਦੇ ਅੰਦਰ ਐਂਟਰ ਕਰਾਇਆ ਜਾਂਦਾ ਸੀ। So Fremantle Prison, built between 1851 and 1859, built by convict labour with convicts sent out from the United Kingdom to serve sentences. And this place held convicts between 1851 and 1889 when the convict era ended. After that, this became the maximum security prison for the state of Western Australia, and it was the maximum security prison between 1889, finally closing in 1991. It's a UNESCO World Heritage Site. It's one of the most complete convict establishments anywhere in Australia. It opened for tourists in 1992, so it's got a wonderful history, lots of stories, and it's a very popular tourist attraction here in Western Australia. ਫਰੀਮੈਂਟਲ ਪ੍ਰਿਜ਼ਨ 2005 ਦੇ ਵਿੱਚ ਨੈਸ਼ਨਲ ਹੈਰੀਟੇਜ ਸਾਈਟ ਤੇ 2010 ਦੇ ਵਿੱਚ ਇਹਨੂੰ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦੀ ਲਿਸਟ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ ਜਿਹਦੇ ਕਰਕੇ ਇੱਕ ਬਹੁਤ ਹੀ ਵੱਡੀ ਟੂਰਿਸਟ ਅਟਰੈਕਸ਼ਨ ਹੈ ਫਰੀਮੈਂਟਲ ਦੇ ਵਿੱਚ। ਤੇ ਇਹ ਸਾਹਮਣੇ ਜਿਹੜੀ ਬਿਲਡਿੰਗ ਦਿਸਦੀ ਪਈ ਹੈ ਇਹ ਬਾਥਰੂਮ ਤੇ ਟਾਇਲਟ ਵਗੈਰਾ ਹੁੰਦੀਆਂ ਸੀ ਪ੍ਰਿਜ਼ਨਰਸ ਲਈ ਤੇ ਗਾਈਡ ਨੇ ਦੱਸਿਆ ਕਿ ਇੱਥੇ ਹਰ ਰੋਜ਼ ਹੀ ਮੈਂਡੇਟਰੀ ਸੀ ਕਿ 3 ਵਾਰ ਸ਼ਾਵਰ ਲੈਣਾ ਤੇ 2 ਵਾਰ ਕਲੋਥਸ ਚੇਂਜ ਕਰਨੇ ਹੁੰਦੇ ਸੀ ਇਹਨਾਂ ਨੇ ਆਪਣੇ ਜਿਹੜੇ ਵੀ ਪ੍ਰਿਜ਼ਨਰ ਇੱਥੇ ਰਹਿੰਦੇ ਹੁੰਦੇ ਸੀ। ਤੇ ਆ ਜਾਓ ਹੁਣ ਕਿਚਨ ਦੇ ਅੰਦਰ ਐਂਟਰ ਕਰਦੇ ਹਾਂ ਪ੍ਰਿਜ਼ਨ ਦੇ ਵਿੱਚ। ਨੰਬਰ 3 ਡਿਵੀਜ਼ਨ ਪ੍ਰਿਜ਼ਨ ਦੇ ਅੰਦਰ ਕੁਝ ਇੱਦਾਂ ਦੀਆਂ ਬੈਰਕਾਂ ਬਣੀਆਂ ਹੋਈਆਂ ਨੇ ਜਿਸ ਤਰ੍ਹਾਂ ਆਪਾਂ ਨੰਬਰ 3 ਡਿਵੀਜ਼ਨ ਬੈਰਕ ਵਿੱਚ ਖੜੇ ਸੀ ਤੇ ਇਹ ਦਰਵਾਜ਼ੇ ਤੋਂ ਅਗਲੇ ਪਾਸੇ ਸ਼ਾਇਦ ਨੰਬਰ 2 ਡਿਵੀਜ਼ਨ ਬੈਰਕ ਹੈ ਤੇ ਉੱਪਰ ਇੱਦਾਂ ਦੇ ਕੁਝ ਜਾਂਗਲੇ ਲੱਗੇ ਹੋਏ ਸੀ ਸੇਫਟੀ ਵਗੈਰਾ ਲਈ ਕਿਉਂਕਿ ਗਾਈਡ ਨੇ ਦੱਸਿਆ ਕਿ ਥੱਲੇ ਜਿਹੜੇ ਡਿਊਟੀ ਅਫਸਰ ਉਹਨਾਂ ਦੇ ਰੂਮ ਹੁੰਦੇ ਸੀ ਤੇ ਕੈਦੀਆਂ ਨੂੰ ਉੱਪਰ ਸ਼ਿਫਟ ਕੀਤਾ ਜਾਂਦਾ ਸੀ। ਤੇ ਇਸ ਤਰ੍ਹਾਂ ਇਹ ਜਾਂਗਲਾ ਜਿਹੜਾ ਪ੍ਰਿਜ਼ਨਰਸ ਤੇ ਪ੍ਰਿਜ਼ਨ ਆਫਿਸਰਸ ਦੇ ਵਿਚਕਾਰ ਇੱਕ ਸੇਫਟੀ ਨੈਟ ਦਾ ਵੀ ਕੰਮ ਕਰਦਾ ਸੀ। ਇਧਰਲੇ ਪਾਸੇ B51 ਸੈੱਲ ਦੇ ਅੰਦਰ ਦਾ ਦ੍ਰਿਸ਼ ਦਿਖਾਉਂਦੇ ਕਿਵੇਂ ਦਾ ਇੱਕ ਆਮ ਸੈੱਲ ਜਿਹਦੇ ਵਿੱਚ ਇਦਾਂ ਟੇਬਲ ਚੇਅਰ ਤੇ ਜਿਹੜਾ ਬੈੱਡ ਸੀ ਉੱਦਾਂ ਥੱਲੇ ਹੀ ਲੱਗਾ ਹੁੰਦਾ ਸੀ ਜਿਹਦੇ ਉੱਪਰ ਕੈਦੀ ਸੌਂਦੇ ਸੀ ਤੇ ਇਦਾਂ ਦਾ ਕੁਝ ਅੰਦਰੋਂ ਦਿਸਦਾ ਹੈ ਸਾਰਾ ਹੀ ਸੈੱਲ ਹੈ ਤੇ ਉੱਪਰੋਂ ਰੋਸ਼ਨੀ ਵਗੈਰਾ ਲਈ ਉਹ ਸਾਹਮਣੇ ਝਰਨਾ ਲੱਗਾ ਹੋਇਆ ਹੈ। 1852 ਤੋਂ ਲੈ ਕੇ 1960 ਤੱਕ ਜਾਂ ਜਦੋਂ ਤੱਕ ਵੀ ਇਹ ਪ੍ਰਿਜ਼ਨ ਜਿਹੜੀ ਆਪਰੇਸ਼ਨ ਦੇ ਵਿੱਚ ਰਹੀ ਤੇ ਇਹਦੇ ਜਿਹੜੇ ਸੈੱਲ ਸੀ ਉਹਨਾਂ ਦੇ ਵਿੱਚ ਕਾਫੀ ਚੇਂਜਸ ਆਉਂਦੇ ਰਹੇ। 1852 ਤੋਂ ਲੈ ਕੇ ਤੇ 1960 ਦੇ ਤੱਕ ਜਿਹੜੇ ਸੈੱਲ ਰੀਕਨਸਟਰਕਸ਼ਨ ਪ੍ਰੋਜੈਕਟ ਜਿਹੜਾ ਚੱਲਦਾ ਰਿਹਾ ਤੇ ਜਿਹੜੀ ਸੈੱਲਾਂ ਦੀ ਬਣਤਰ ਸੀ ਤੇ ਅੰਦਰੋਂ ਜਿਹੜੀ ਉਹਨਾਂ ਦੀ ਬਣਾਵਟ ਉਹ ਚੇਂਜ ਹੁੰਦੀ ਗਈ। 1852 ਤੋਂ ਲੈ ਕੇ ਤੇ 1860 ਤੱਕ ਜਿਹੜੇ ਸੈੱਲਸ ਕੁਝ ਇੱਦਾਂ ਦੇ ਦਿਸਦੇ ਸੀ ਸਿੰਗਲ ਪਰਸਨ ਦੇ ਲਈ ਸੈੱਲ ਸੀ ਜਿਹੜੇ ਉਹ ਇੱਦਾਂ ਦਾ ਦਿਸਦਾ ਸੀ ਬਹੁਤ ਹੀ ਜ਼ਿਆਦਾ ਮੀਨਸ ਆਪਾਂ ਕਹਿ ਸਕਦੇ ਕਿ ਇੱਕ ਬੰਦਾ ਹੀ ਬਸ ਆ ਸਕਦਾ ਸੀ ਇਹਦੇ ਵਿੱਚ। 1870 ਤੋਂ ਬਾਅਦ 1920 ਦੇ ਵਿੱਚ ਕੁਝ ਇੱਦਾਂ ਦੇ ਚੇਂਜਸ ਆਏ ਅੰਦਰੋਂ ਜਿਹੜੇ ਸੈੱਲਸ ਉਹ ਇੱਦਾਂ ਦੇ ਬਣਾ ਦਿੱਤੇ ਗਏ ਥੋੜ੍ਹੇ ਖੁੱਲ੍ਹੇ ਜਿਵੇਂ ਕਿ ਤੁਸੀਂ ਵੇਖ ਸਕਦੇ ਇਹਦੇ ਵਿੱਚ ਸਪੇਸ ਜ਼ਿਆਦਾ ਆ ਤੇ ਉੱਪਰੋਂ ਵੀ ਲਾਈਟ ਵਗੈਰਾ ਵੀ ਕਾਫੀ ਆ ਰਹੀ ਹੈ ਤੇ ਕੁਝ ਇੱਦਾਂ ਚੇਂਜਸ ਲਿਆਂਦੇ ਗਏ ਸਾਹਮਣੇ 1920 ਤੋਂ ਲੈ ਕੇ 1960 ਤੱਕ ਕੁਝ ਹੋਰ ਚੇਂਜਸ ਲਿਆਂਦੇ ਗਏ ਜਿਹੜੇ ਸੈੱਲਸ ਦੇ ਅੰਦਰ ਉਹਦੇ ਵਿੱਚ ਹੋਰ ਲਾਈਟ ਵਗੈਰਾ ਦਾ ਇੰਤਜ਼ਾਮ ਕੀਤਾ ਗਿਆ ਬੈੱਡ ਵਗੈਰਾ ਥੋੜ੍ਹਾ ਜਿਹਾ ਵਧੀਆ ਲਗਾ ਦਿੱਤਾ ਗਿਆ ਤੇ ਲਾਈਟ ਵਗੈਰਾ ਦਾ ਵੀ ਚੰਗਾ ਪ੍ਰਬੰਧ ਕਰ ਦਿੱਤਾ ਗਿਆ ਸੀ। ਇੱਦਾਂ ਇੱਦਾਂ ਹੌਲੀ ਹੌਲੀ ਸਮੇਂ ਦੇ ਨਾਲ ਨਾਲ ਜਿਹੜੀਆਂ ਉਹ ਚੇਂਜਸ ਹੁੰਦੀਆਂ ਗਈਆਂ ਸੈੱਲਸ ਵਿੱਚ। 1960 ਤੋਂ ਲੈ ਕੇ ਤੇ 1980 ਦੇ ਵਿੱਚ ਇੱਦਾਂ ਡਬਲ ਬੈੱਡ ਵੀ ਲਗਾ ਦਿੱਤਾ ਗਿਆ ਤੇ ਇੱਧਰਲੇ ਪਾਸੇ ਟੋਇਲਟ ਵਗੈਰਾ ਵੀ ਅੰਦਰ ਹੀ ਬਣਾਈ ਗਈ ਸੀ।
ਤੇ ਪ੍ਰਿਜ਼ਨ ਦੇ ਜਿਹੜੇ ਲਾਸਟ 12 ਮਹੀਨਿਆਂ ਦੇ ਆਪਰੇਸ਼ਨ ਦੇ ਦੌਰਾਨ ਸਾਰੇ ਹੀ ਜਿਹੜੇ ਪ੍ਰਿਜ਼ਨਰ ਸੀ ਉਹਨਾਂ ਨੂੰ ਫਿਰ ਦੁਬਾਰਾ ਉਹਨਾਂ ਨੂੰ ਵੀ ਅਲਾਉ ਕਰ ਦਿੱਤਾ ਗਿਆ ਕਿ ਸਾਰੇ ਹੀ ਆਪਣੇ ਜਿੱਦਾਂ ਪ੍ਰਿਜ਼ਨਰਸ ਆਪਣੀਆਂ ਵਾਲਸ ਵਗੈਰਾ ਸੈਲਸ ਦੇ ਅੰਦਰ ਪੇਂਟ ਵਗੈਰਾ ਕਰ ਸਕਦੇ ਆ, ਜਿਹਦਾ ਕਰਕੇ ਥੋੜ੍ਹਾ ਜਿਹਾ ਉਹਨਾਂ ਨੂੰ ਹੋਰ ਥੈਰੇਪਿਊਟਿਕ ਅਤੇ ਮੈਂਟਲ ਹੈਲਥ ਨੂੰ ਉਹਨਾਂ ਦੀ ਸਟੇਬਲ ਕਰਨ ਲਈ ਇੱਦਾਂ ਦੀਆਂ ਕੁਝ ਐਕਟੀਵਿਟੀਜ਼ ਪ੍ਰੋਵਾਈਡ ਕੀਤੀ ਜਾਂਦੀਆਂ ਸੀ। Oh, yes, sure. ਥੈਂਕ ਯੂ। Yeah. ਤੇ ਚਲੋ ਜੀ, ਹੁਣ ਆਪਾਂ ਐਂਟਰ ਕਰਦੇ ਹਾਂ ਫਾਂਸੀ ਦਾ ਫੰਦਾ ਵਾਲੇ ਰੂਮ ਵਿੱਚ। ਤੇ ਇੱਥੇ ਜਿਹੜੀ ਫ੍ਰੀ ਮੈਂਟਲ ਪ੍ਰਿਜ਼ਨ ਦੇ ਵਿੱਚ ਇਹਨੂੰ ਗੈਲੋਸ ਕਹਿੰਦੇ ਨੇ। What they used here was the British military method of execution. ਤੇ ਇੱਥੇ ਜਿਹੜੇ ਵੀ ਲੋਕਾਂ ਨੂੰ ਡੈਥ ਸੈਂਟੈਂਸ ਜਾਂ ਕੈਪੀਟਲ ਸੈਂਟੈਂਸ ਦਿੱਤੀ ਜਾਂਦੀ ਸੀ, ਇੱਥੇ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਸੀ, ਜਿਵੇਂ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਅਕੋਰਡਿੰਗ ਟੂ ਗਾਈਡ ਦੇ ਦੱਸਣ ਦੇ ਅਨੁਸਾਰ ਜਿਹੜੀ ਲਾਸਟ ਐਗਜ਼ੀਕਿਊਸ਼ਨ ਸੀ ਇੱਥੇ ਉਹ 1964 ਦੇ ਵਿੱਚ ਹੋਈ ਸੀ। ਤੇ ਓਵਰਆਲ ਆਸਟ੍ਰੇਲੀਆ ਦੇ ਵਿੱਚ ਜਿਹੜੀ ਲਾਸਟ ਐਗਜ਼ੀਕਿਊਸ਼ਨ ਸੀ ਉਹ 1967 ਵਿੱਚ ਹੋਈ ਸੀ। ਇਹ ਜਿਹੜੀ ਸਾਰੀ ਬਿਲਡਿੰਗ ਆ ਤੇ ਅੰਦਰੋਂ ਵੀ ਜਿਹੜੀ ਆਪਾਂ ਹੁਣੇ ਦੇਖ ਕੇ ਆਏ ਹਾਂ, ਉਹ ਸਾਰੀ ਮੈਨਸ ਜਿਹੜੇ ਮੇਲ ਸੀ ਪ੍ਰਿਜ਼ਨਰ, ਉਹਨਾਂ ਨੂੰ ਉੱਥੇ ਰੱਖਿਆ ਜਾਂਦਾ ਸੀ। ਤੇ ਇੱਧਰਲੇ ਪਾਸੇ ਇਹ ਜਿਹੜੀ ਫੀਮੇਲਸ ਪ੍ਰਿਜ਼ਨ ਆ, ਤੇ ਕਿਉਂਕਿ ਇੱਥੇ ਔਰਤਾਂ ਨੂੰ ਵੀ ਰੱਖਿਆ ਜਾਂਦਾ ਸੀ। ਤੇ 1788 ਤੋਂ ਲੈ ਕੇ ਤੇ 1868 ਦੇ ਤੱਕ 1,65,000 ਮੇਲ ਫੀਮੇਲ ਅਤੇ ਬੱਚਿਆਂ ਨੂੰ ਇੱਥੋਂ ਗ੍ਰੇਟ ਬ੍ਰਿਟੇਨ ਤੋਂ ਪਨਿਸ਼ਮੈਂਟ ਦੇ ਲਈ ਜਿਹੜਾ ਲਿਆਂਦਾ ਗਿਆ ਸੀ। ਤੇ ਇੱਧਰਲੇ ਪਾਸੇ ਡਿਊਟੀ ਆਫਿਸਰ ਦਾ ਆਫਿਸ, ਤੇ ਸਾਹਮਣੇ ਕੁਝ ਇੱਦਾਂ ਦੀ ਬੈਰਕ ਦਿਸਦੀ ਸੀ ਫੀਮੇਲ ਪ੍ਰਿਜ਼ਨਰਸ ਦੀ। ਤੇ ਇਸ ਤੋਂ ਇੱਧਰਲੇ ਪਾਸੇ ਆ ਕੇ ਵਾਸ਼ਰੂਮ। ਅਕੋਰਡਿੰਗ ਟੂ ਗਾਈਡ ਦੇ ਦੱਸਣ ਦੇ ਅਨੁਸਾਰ ਜਿਹੜਾ ਵਾਸ਼ਰੂਮ ਦੇ ਵਿੱਚ ਪਾਣੀ ਹੁੰਦਾ ਸੀ ਉਹ ਵੀ ਫੀਮੇਲ ਪ੍ਰਿਜ਼ਨਰਸ ਦੁਆਰਾ ਸ਼ੇਅਰ ਕੀਤਾ ਜਾਂਦਾ ਸੀ। 3 ਫੀਮੇਲ ਪ੍ਰਿਜ਼ਨਰਸ ਨੂੰ ਸੇਮ ਪਾਣੀ ਦੇ ਨਾਲ ਨਹਾਉਣਾ ਪੈਂਦਾ ਸੀ ਤੇ ਉਸ ਤੋਂ ਬਾਅਦ ਉਹ ਚੇਂਜ ਕੀਤਾ ਜਾਂਦਾ ਸੀ। ਪ੍ਰਿਜ਼ਨ ਦੇ ਬਾਹਰ ਇਹ ਜਿਹੜੇ ਘਰ ਬਣੇ ਹੋਏ ਨੇ, ਗਾਈਡ ਤੋਂ ਪੁੱਛਣ ਤੇ ਪਤਾ ਚੱਲਿਆ ਕਿ ਇਹ ਜਿਹੜੇ ਘਰ ਵਾ ਇਹ ਵੀ ਕਿਸੇ ਨਾ ਕਿਸੇ ਅਫੀਸਰ ਦੇ ਘਰ, ਕਿਸ ਦਾ ਕੋਈ ਸੁਪਰਇੰਟੈਂਡੈਂਟ, ਜਾਂ ਉੱਧਰਲੇ ਪਾਸੇ ਉਹ ਜਿਹੜਾ ਘਰ ਆ ਉਹ ਮੈਡੀਕਲ ਆਫਿਸਰ ਜਾਂ ਡਾਕਟਰ ਦਾ ਘਰ ਹੁੰਦਾ ਸੀ। ਜਿਵੇਂ ਇੱਥੇ ਸਾਹਮਣੇ ਲਿਖਿਆ ਹੋਇਆ ਕਿ ਗੇਟ ਕੀਪਰਸ ਰੈਜ਼ੀਡੈਂਸ, ਤੇ ਇਹ ਜਿਹੜੀ ਸਾਹਮਣੇ ਇੱਥੇ ਰੈਜ਼ੀਡੈਂਸ ਦਿਸਦੀ ਪਈ ਆ, ਇਹ ਗੇਟ ਕੀਪਰਸ ਦੀ ਰੈਜ਼ੀਡੈਂਸ ਹੁੰਦੀ ਸੀ। ਇਹ ਜਿਹੜਾ ਘਰ ਹੈ ਇਹ ਜੇਲ੍ਹ ਦੇ ਸੁਪਰਇੰਟੈਂਡੈਂਟ ਦਾ ਘਰ ਸੀ। Thank you for coming on. No worries, man. Thank you so much. Very nice to meet you. Thanks so much. Thank you very much. You too. Bye-bye. ਇਹ ਜਿਹੜੀ ਪ੍ਰਿਜ਼ਨ ਸੀ ਇਹ 130 ਸਾਲ ਤੱਕ ਆਪਰੇਸ਼ਨ ਦੇ ਵਿੱਚ ਰਹੀ ਸੀ। 1851 ਦੇ ਵਿੱਚ ਇਸ ਬਣਨ ਤੋਂ ਬਾਅਦ 1991 ਤੱਕ ਇੱਥੇ ਕੈਦੀਆਂ ਨੂੰ ਪਨਿਸ਼ਮੈਂਟ ਦੇ ਵਜੋਂ ਰੱਖਿਆ ਜਾਂਦਾ ਸੀ। 1992 ਤੋਂ ਬਾਅਦ ਫ੍ਰੀ ਮੈਂਟਲ ਪ੍ਰਿਜ਼ਨ ਨੂੰ ਪ੍ਰਜ਼ਰਵ ਕਰਕੇ ਤੇ ਇੱਕ ਹੈਰੀਟੇਜ ਸਾਈਟ ਵਜੋਂ ਇੱਕ ਟੂਰਿਸਟ ਅਟਰੈਕਸ਼ਨ ਬਣਾ ਦਿੱਤਾ ਗਿਆ, ਜਿੱਥੇ ਕਿ ਹਰ ਸਾਲ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆ ਕੇ ਤੇ ਇੱਥੋਂ ਦੀ ਹਿਸਟਰੀ ਬਾਰੇ ਜਾਣਦੇ ਹਨ। ਤੇ ਓਵਰਆਲ ਅਕੋਰਡਿੰਗ ਟੂ ਮਾਈ ਸੁਜੈਸ਼ਨ ਇਹ ਕਹਾਂਗਾ ਕਿ ਜਿਹੜਾ WA ਮੈਰੀਟਾਈਮ ਮਿਊਜ਼ੀਅਮ ਆ, ਜੇਕਰ ਤੁਹਾਨੂੰ ਬੋਟਸ ਵਗੈਰਾ ਬਾਰੇ ਜਾਂ ਮੈਰੀਨ ਲਾਈਫ ਬਾਰੇ ਜਾਣਨ ਬਾਰੇ ਜ਼ਿਆਦਾ ਦਿਲਚਸਪੀ ਹੈ ਤਾਂ ਉਹਨੂੰ ਜ਼ਰੂਰ ਵਿਜ਼ਿਟ ਕਰਿਓ। ਤੇ ਜੇਕਰ ਪੁਰਾਣੀ ਹਿਸਟਰੀ ਜਾਂ ਆਸਟ੍ਰੇਲੀਅਨ ਜਾਂ ਕੁਝ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦੇਖਣ ਲਈ ਤੁਸੀਂ ਜ਼ਿਆਦਾ ਇੰਟਰਸਟਿਡ ਹੋ ਤਾਂ ਫ੍ਰੀ ਮੈਂਟਲ ਪ੍ਰਿਜ਼ਨ ਨੂੰ ਜ਼ਰੂਰ ਵਿਜ਼ਿਟ ਕਰਿਓ। ਇੱਥੇ ਕਾਫੀ ਜ਼ਿਆਦਾ ਹਿਸਟਰੀ ਬਾਰੇ ਤੇ ਇੱਥੇ ਜਿਹੜੇ ਪੁਰਾਣੇ ਕੈਦੀ ਆਏ ਸੀ ਹੈ ਨਾ, ਉਹਨਾਂ ਦੀ ਲਾਈਫ ਉਹ ਕਿਵੇਂ ਰਹਿੰਦੇ ਸੀ, ਕਿੰਨੀ ਜ਼ਿਆਦਾ ਔਖੀ ਸੀ ਲਾਈਫ ਉਹਨਾਂ ਦੀ, ਉਹਦੇ ਬਾਰੇ ਕਾਫੀ ਕੁਝ ਦੇਖਣ ਨੂੰ ਤੇ ਸੁਣਨ ਨੂੰ ਮਿਲਦਾ ਹੈ ਗਾਈਡ ਤੋਂ। ਤੇ ਆਸ ਕਰਦੇ ਤੁਹਾਨੂੰ ਸਾਰਿਆਂ ਨੇ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਤੇ ਇਸ ਵੀਡੀਓ ਦੀ ਸਮਾਪਤੀ ਇੱਥੇ ਕਰਦੇ ਹਾਂ ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਥੈਂਕ ਯੂ ਸੋ ਮਚ। ਥੈਂਕਸ ਫॉर योर टाइम।